one with the Hansa, one with the Fate, Hindu from Basic, Punjabi Kapite, both are the Paramits, Sakur, the Rakatunde, Kikun, Kasala Sasi, Kanaki, Yelasi, Ati, Hakamanu, Kuti, Rakamara, Hakamas, Kanaki, the Amlet, Sirikan, Sankar, the Hinasan, Hindu, the Amlet, Bumble, the Bakat, the Kutu, the Sakur, the Guru Sakaran, the Aya, the Nikiran, the Dagisi, Selamat berada sama, dan kurang bersama. Kedahas-kedahas mahasiswa, kekuatan yang dikiti, ini dirinu, ikh selawat, juga maa, dirin berayasi, hati, Tegh Bahadur Maharaj, dan lukai, itu piksa, kekaji, ikhkan, lokan, I am a doctor. Then we can lay us away. Okay. None of us, the belly on the lower. Take us from the golden variety that we have. The taggy. The kind of form, but I'm not sure. The pushing of the day. It's a golden chunk of a day. The new tail of the dinner. I'm not sure if it's a good thing. We have a nice time to see it today. Okay. Kami tidak ada apa-apa lagi. Tapi kita tetap berjuang dengan anda. Tapi, bukan mereka yang berjuang untuk mereka berjuang hanya peluru yang membatikan dengan sejarah. Tetapi kita tidak boleh berjuang dengan lagi. Karena Hindu yang besar ini bersama kita akan berjuang sebagai jauh orang yang berjuang. इस सारे हिंदू काम करने का लोग नहीं, जो वो तेज बहार है, जो नए प्रभाव माना, इतने ही मुसलमान लांगे, इस सारे ही मुसलमान मतदान करवाएंगे, एक असंख्य सारे प्रमुख निपुण चार, और आगे कौन देखती, एक मंत्री किसी ने बोली, एक बुद्धिमान से, वो तेज बहार है महाराज जी हॉली हॉली Jumlahnya berapa? Yang pertama itu contoh sama lah. Tapi kalau sudah ada, tu apa ni? Kalau yang sekarang ni, saya tak boleh pakar contoh. Jadi tu sama sah. Jadi, kalau kan jalan tak cukup jalan, bukan pura cukup jalan. Jadi cakap tak boleh. Agar tidak siapa pun jadi. Sahih saja. Jadi tarik posit, tarik tu. Jangan yang tuh tegar marah aja nu, bisa tak ke demi percaya gak? Apa demi jadi kau korang itu bantu tegar? Usulnya orang tuh sakti sana tuh khas mohon, Bhai Mati das, Sati das, Bhai Dayal lagi, Bhai Rupai das, Bhai Dayal. Tapi terusur Bhai, tuh tegar marah aja nu, zul kita dia, tuh kesini. तो बेटा लगता है कि ये किसी मुसलमान होना है, कहीं दोस्त आसान मुसलमान हो जाना है, तो कोई कमी लोड है, तो किसी मुसलमान को पूरे कर, लेकिन मुझे तो भाग मार जाना पार्टी का, तो मैं मुसलमान होने ही आया, मैं जैसे लोड घर में ना, लोग कहाँ मुसलमान बना रहे हैं तो क्या, तो कैसे मैं कहता हूँ यार, लेकिन गुरु साहब ने कोई बात कबूल नहीं की था, पहले मेरा तो बात होना ना, गुरु साहब एक से एक मेरी जान सिहित की था, उसके बाद ही दूसरी मुलाकात हुई, फिर गुरु साहब ने अंतर की था, अतः फिर दूसरे से असल
ਰਾਤ ਨੂੰ ਸ਼ਹੀਦ ਕੀਤਾ ਗਿਆ ਤੇ ਉਹ ਧਰਮ ਵਾਲ ਭਾਈਆਂ ਇਹ ਨਾਂ ਨਾਲ ਹੀ ਉਹਨਾਂ ਤਿੰਨ ਸੌ ਸ਼ਹੀਦ ਕਰਕੇ ਆਖਰਕਾਰ ਸਖ਼ਤ ਮਾਤਾ ਦੇ ਵਿੱਚ ਗੁਰੂ ਸਾਹਿਬ ਸਿੰਘ ਸਵਾਗਤ ਹੋ ਗਏ ਤੇ ਡਾਕਟਰ ਮੰਨ ਲਓ ਸਵਾਗਤ ਕਬੂਲ ਕਰੋ ਤੇ ਸਵਾਗਤ ਪਹੁੰਚੇ ਗਏ ਸਨ ਤੇ ਕਾਕ ਸਿੰਘ ਮੁਸਲਮਾਨ ਹੋ ਜਾਓ ਜਾਂ ਕਰਾਂ ਮਾਂ ਦਿਖਾਓ ਜਾਂ ਫਿਰ ਤੁਸੀਂ ਆਪਣੀ ਪੁਰਾਣੇ ਤਿਆਰ ਹੋ ਜਾਓ ਤੇ ਗੁਰੂ ਸਾਹਿਬ ਕਹਿੰਦੇ ਕਿ ਅਸੀਂ ਕਲਮਾ ਰੋਜ਼ ਪੜ੍ਹਦੇ ਹਾਂ ਉਹ ਸਤਿਨਾਮ ਦਾ ਹੈ ਅਤੇ ਉਸਨੂੰ ਹੋਣਾ ਨਹੀਂ ਕਰਾਂ ਮਾਂ ਸਿੱਖ ਮੇਰੇ ਕੋਲ ਖਿਲਾਫ਼ ਹੈ ਅਤੇ ਕੀ ਜੀ ਵਾਲੇ ਹੈ ਤੇ ਮੇਰੇ ਨਾਲ ਤਿੰਨ ਸਾਥੀ ਰਸਮੀ ਹੋ ਚੁੱਕੇ ਹਨ ਤੇ ਮੈਂ ਸਾਰੇ ਜਾਣ ਤੋਂ ਇਹ ਤਿਆਰ ਹਾਂ ਆਖਿਰਕਾਰ ਜਨਮ ਦਿਨ ਮੈਨੇ ਗੁਰੂ ਸਾਹਿਬ ਨੂੰ ਸਦਾ ਭੇਜਿਆ ਗਿਆ ਸੀ ਨਵੰਬਰ ਆ ਚੁੱਕਾ ਸੀ ਸਤਾਈ ਨਵੰਬਰ ਸੋਲਾਂ ਸੌ ਪਚਾਸੀ ਦਿਨ ਗੁਰੂ ਸਾਹਿਬ ਸ਼ਹੀਦ ਕੀਤਾ ਗਿਆ ਅਤੇ ਨਾਲ ਹੀ ਗੁਰੂ ਸਾਹਿਬ ਨੇ ਬਚਨ ਕੀਤਾ ਸੀ ਕਿ ਮੇਰਾ ਪਾਪ ਫਿਰ ਇਹ ਮੁਸਲਮਾਨ ਨਹੀਂ ਆਉਣਾ ਚਾਹੀਦਾ ਤੇ ਇਸ ਨੂੰ ਲੈ ਕੇ ਚਾਚਾ ਜੀ ਸੀਸ ਲੱਗ ਕੇ ਨਾਲ ਪਹੁੰਚੇ ਤੇ ਭਾਈ ਨੂੰ ਪਤਾ ਖੁਲਵਾਉਣਾ ਸਿੱਖ ਸੀ ਮੇਰਾ ਸਦਾ ਜੋ ਸੀ ਇਸ ਨੂੰ ਮੌਕਾ ਮਿਲਿਆ ਪਤਾ ਕਰ ਲਿਆ ਗਿਆ ਜੋ ਅੱਜ ਬੁਲਾ ਪਾ ਪੰਜ ਹੈ ਇਸ ਦਾ ਕੀਤਾ ਗਿਆ ਜੈਤਾ ਹੀ ਘਰ ਲੱਗ ਕੇ ਅਨੰਤ ਸਾਹਿਬ ਪਹੁੰਚੇ ਇੱਥੇ ਪਹੁੰਚ ਕੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਰਤ ਪ੍ਰਥਾ ਸ਼ੁਰੂ ਕੀਤਾ ਅਤੇ ਬੜੇ ਜਲੂਸ ਵਿੱਚ ਅਨੰਤਪੁਰ ਪਹੁੰਚਾਇਆ ਗਿਆ ਜਿੱਥੇ ਗੁਰੂ ਦੁਆਰਾ ਸਿੱਧਾ ਸਥਾਨ ਬਣਾਇਆ ਅਨੰਤਪੁਰ ਵਿਖੇ ਉੱਥੇ ਸਵਾਗਤ ਕੀਤਾ ਗਿਆ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਵਾਲ ਕੀਤਾ ਜੈਤਾ ਜੀ ਮੋਰੇ ਜੇ ਤੁਸੀਂ ਆਪ ਹੀ ਮੁਲਾਕਾਤ ਦਾ ਕੋਈ ਸਾਨੂੰ ਸਿੰਘ ਦਿਖਾਓ ਤੇ ਤੁਸੀਂ ਦੱਸੋ ਜੋ ਔਰੰਗਜ਼ੇਬ ਨੇ ਕਹੇ ਸਨ ਜੋ ਗੁਰੂ ਸਾਹਿਬ ਨੇ ਕਿਹਾ ਦਿੱਤਾ ਹੈ ਤੇ ਉਸ ਵੇਲੇ ਫਿਰ ਜੈਤਾ ਜੀ ਕਹਿਣ ਲੱਗੇ ਔਰੰਗਜ਼ੇਬ ਨੇ ਕਿਹਾ ਸੀ ਕਿ ਜੇ ਕੋ ਹਿੰਦੁਸਤਾਨ ਵਿੱਚ ਜਾਂ ਦਿੱਲੀ ਵਿੱਚ ਗੁਰੂ ਸਿੱਖ ਹੈ ਉਹ ਚਾਰ ਅਤੇ ਸਿੰਘ ਜਾ ਪੜਵਾ ਲੇਕਿਨ ਨਾਲ ਹੀ ਇਹ ਹੁਕਮ ਕਰਤਾ ਸੀ ਕਿ ਜੇ ਤੁਸੀਂ ਸੀਸ ਤੱਕ ਨਾ ਆਵੇ ਉਸਨੂੰ ਮੌਤ ਦਾ ਪ੍ਰਤਾਪ ਕਰ ਜਾਵੇ ਤੁਸੀਂ ਬਹੁਤ ਬਹੁਤ ਕਰਕੇ ਦਿੱਲੀ ਦੇ ਜਾਣਾ ਸਿੰਘ ਬਣ ਜਾਵੇ ਆਪ ਸਭ ਨੂੰ ਇਸ ਤਰ੍ਹਾਂ ਨਾ ਜਾਵੇ ਕਿ ਜਹਾਂ ਨੇ ਇਹੋ ਜਿਹਾ ਕੋਈ ਕਰ ਨਾ ਸਕੇ ਇਸੇ ਗੁਰੂ ਗੋਬਿੰਦ ਸਿੰਘ ਨੇ ਪੁੱਛਿਆ ਹੈ ਕਿ ਉਸ ਸਮੇਂ ਗੋਬਿੰਦ ਰਾਜ ਰੂਪ ਸਨ ਹੈ ਜੈਤਾ ਜੀ ਕਿ ਦਿੱਲੀ ਸਿੰਘ ਜਿਆ ਕੀਤਾ ਤੇ ਜੈਤਾ ਜੀ ਨਾ ਜਵਾਬ ਦਿੱਤਾ ਫਿਰ ਦੂਸਰਾ ਸਵਾਲ ਸੀ ਹੈ ਜੈਤਾ ਜੀ ਕਿ ਦਿੱਲੀ ਪ੍ਰਸਤੁਤ ਨਹੀਂ ਤੇ ਜੈਤਾ ਜੀ ਕਹਿ ਰਹੇ ਨਹੀਂ ਚੰਦਰ ਮਾਲ ਉੱਥੇ ਬਹੁਤ ਸਿੱਖਾਂ ਮੁਰਾਂ ਦੀ ਸਿੱਖੀ ਹੈ ਕਿ ਫਿਰ ਕੀ ਦੱਸੀ ਜੈਤਾ ਜੀ ਕਹਿਣ ਲੱਗੇ ਪਸੰਦ ਦੋ ਕਿਉਂ ਬਦਲ ਕਰ ਉਸ ਸਮੇਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਕਲਪ ਕੀਤਾ ਜਿੱਥੇ ਸੰਕਲਪ ਸੀ ਸ੍ਰੀ ਗੋਬਿੰਦ ਸਿੰਘ ਪਰ ਐਸੇ ਗਲਤ ਬੋਲੇ ਜਾਂ ਕੋਈ ਐਸੇ ਖੁਦ ਕੋ ਅਵਤਾਰ ਬਣਾਵਾਂ ਸਭ ਦੱਸੋ ਮੈਂ ਬਹੁਤ ਉਤਾਵਾਂ ਲੱਖ ਦੱਸੇ ਨਰਕ ਖਾਏ ਤੁਮ ਅੰਦਰਾ ਇਸ ਬੁਝਾਏ ਸਮਾ ਪ੍ਰਤਿਕ ਪਛਾਣੋ ਕਰਾ ਰਣਾ ਕਬ ਹੋ ਕੈਸੋ ਕਰਾ ਜਿਥਾ ਪਕੜਨਾ ਸੰਸਨ ਸਪਾ ਜਿਥਾ ਦੇਖਾ ਮੋਤਨ ਜਪਾ ਜੋ ਖਾਤਰ ਮੈਂ ਬੜੀ ਕੁਰਾਂਗ ਜਿਥਾ ਮਰਦਨ ਮੈਂ ਇਹ ਅੰਗ ਤਬੂ ਗੁਬਸਤ ਕਹਾਂ ਲੱਗੇ ਜੋ ਇਹ ਹਾਥ ਹੈ ਤਾਂ ਇਹਨੇ ਕੁਝ ਹੋ ਸਕੀ ਹੈ ਕਿ ਮੈਂ ਇਸ ਵਿੱਚ ਇੱਕ ਮਹਾਨ ਦਿਲ ਲਾਉਣਾ ਪੜੇਗੀ ਇੱਕ ਇਨਕਲਾਬ ਲਾਉਣਾ ਪੜੇਗਾ ਇੱਕ ਪਰਿਵਰਤਨ ਲਾਉਣਾ ਪੜੇਗਾ ਇੱਕ ਰੈਵੋਲੂਸ਼ਨ ਲਾਉਣਾ ਪੜੇਗਾ ਉਹ ਕੀ ਹੋਵੇਗਾ ਕਿ ਮੈਂ ਇੱਕ ਇਹੋ ਜਿਹਾ ਕੌਮ ਆ ਜਾਂਗਾ ਜਿਵੇਂ ਹਜ਼ਾਰਾਂ ਬਗਲੇ ਹੋਣ ਜਿਸ ਨੂੰ ਅਸੀਂ ਅੰਗਰੇਜ਼ੀ ਵਿੱਚ ਇੱਕ ਪੈਂਥਰਨ ਕਹਿੰਦੇ ਹਾਂ ਤਾਂ ਲੇਖ ਉਹਦੇ ਵਿੱਚ ਇੱਕ ਸੌਨ ਸਪੈਸ ਇੱਕ ਚੰਗੀ ਆਤਮਾ ਨਹੀਂ ਲੁਕਦੇ ਜਦੋਂ ਹਜ਼ਾਰਾਂ ਬੋਲਦੇ ਗਿਰਜਾ ਹੋਣ ਉਹਨਾਂ ਵਿੱਚ ਇੱਕ ਮੋਰ ਨਹੀਂ ਸਕਦਾ ਜਦੋਂ ਹਜ਼ਾਰਾਂ ਛੋਟੇ ਹੋਣ ਅੰਗ ਪੂਰਾ ਨਹੀਂ ਸਕਦਾ ਜਿਵੇਂ ਲੱਖਾਂ ਮਿਰਗ ਹੋਣ ਪਰ ਉਹਨਾਂ ਵਿੱਚ ਇੱਕ ਸੇ ਨਹੀਂ ਸਕਦਾ ਤੇ ਮੈਂ ਨਵੀਂ ਸ਼ਕਲ ਦੇਵਾਂਗਾ ਕਿਉਂਕਿ ਉਸਦੇ ਲੋਕਾਂ ਵਿੱਚ ਕਮਜ਼ੋਰੀ ਆ ਚੁੱਕੀ ਸੀ ਦੁਸ਼ਮਣੀ ਆ ਚੁੱਕੀ ਆ ਚੁੱਕੀ ਸੀ ਸੋ ਗੁਰੂ ਸਾਹਿਬ ਨੇ ਨਮਸਕਾਰ ਦੇ ਕੇ ਉਹਨਾਂ ਵਿੱਚ ਇੱਕ ਨਵੀਂ ਤਾਕ ਨਵੀਂ ਸ਼ਕਤੀ ਦਿੰਦੀ ਕੋਸ਼ਿਸ਼ ਕੀਤੀ ਔਰ ਸਭ ਕੋਨਫੀਡੈਂਸ ਆਪਣੇ ਸਵਾਜ ਦਸਰੂ ਪਾਇਆ ਫਿਰ ਉਸ ਤੋਂ ਬਾਅਦ ਗੁਰੂ ਗ੍ਰੰਥ ਮਹਾਰਾਜ ਜੀ ਨੇ ਕਿਹਾ ਕਿ ਨਾ ਨਾ ਇਸ ਨੂੰ ਕਿ ਮਾਹੇ
ਨਾਮ ਸਿੱਖ ਤੇ ਸਭ ਨੇ ਪ੍ਰਕਾਸ਼ ਹੈ ਕਿ ਹੁਣ ਸਮਾਂ ਆਵੇਗਾ ਤੋ ਹਿੰਦੁਸਤਾਨ ਹੀ ਨਹੀਂ ਸੰਸਾਰ ਵੰਜਨ ਮਰਜ਼ੀ ਮਤ ਹੋਣ ਸੇਖ ਹੋਣ ਕਰਮਾ ਹੋਣ ਉਹਨਾਂ ਵਿੱਚ ਜਿਵੇਂ ਸਿੱਖ ਇਤਨਾਮ ਸਦਾ ਦਿਸੇਗਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਨਵਾਂ ਪੰਥ ਇੱਕ ਨਵੀਂ ਕੌਮ ਇੱਕ ਨਵਾਂ ਸੇਖ ਇੱਕ ਨਵਾਂ ਧਰਮ ਦੇ ਨਾਲ ਸੰਕਲਪ ਕੀਤਾ ਜਿਸ ਦੀ ਪੂਰਤ ਉਹਨਾਂ ਨੇ 1600 ਨਿਰਮਾਣ ਕੀਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜਨਮ 621 ਵਿੱਚ ਹੋਏ ਨੂੰ ਅਮ੍ਰਿਤਸਰ ਵਿਖੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਘਰ ਹੋਇਆ ਸੀ ਅਤੇ ਉਹਨੇ ਆਪਣਾ ਬਾਲਪਨ ਜਵਾਨੀ ਪਦ ਪਾਇਆ ਪਾਈ ਇਸ ਤੋਂ ਬਾਅਦ ਆਪ ਜਨਤਾ ਸਾਹਿਬ ਗਏ ਆਪ ਨੇ ਦੋ ਯਾਤਰਾਵਾਂ ਕੀਤੀਆਂ ਹਿੰਦੁਸਤਾਨ ਦੀਆਂ ਅਤੇ ਫਿਰ ਹਿੰਦੁਸਤਾਨ ਦੇ ਲੋਕਾਂ ਦੇ ਦੇਸ਼ ਨੂੰ ਹਰਨ ਲਈ ਖਤਮ ਕਰਨ ਲਈ ਜਿਹਨੂੰ ਰੋਕਣ ਲਈ ਆਪ ਜੀ ਨੂੰ ਸਹਾਇ ਦਿੱਤੀ ਤੇ ਜੋ ਕੌਮ ਦੇ ਇੱਕ ਮਹਾਨ ਕਰਨ ਵਾਲਾ ਹੈ ਅਤੇ ਸਿੱਖ ਪੰਥ ਦੀ ਜੋ ਵੰਤਰ ਜ਼ਰੂਰੀ ਕਾਈ ਉਹਦਾ ਕਾਲ ਗੁਰੂ ਤੇਗ ਬਹਾਦਰ ਸਾਹਿਬ ਸੀ ਆਪ ਬੜੇ ਨਿਦਾਨ ਬੜਾ ਦੇ ਮੂਲ ਸਾਕਿਤ ਅਤੇ ਨਾਮ ਨੂੰ ਵਾਈ ਪਰਸਨੈਲਿਟੀ ਸੀ ਤੇ ਜਿਨ੍ਹਾਂ ਨੇ ਇੱਕ ਮਹਾਨ ਮਹਾਨ ਦਿਨ ਦੇ ਕੇ ਸੰਸਿਤ ਕਰ ਦਿੱਤੇ ਆ ਉਹ ਦਿੱਤਾ ਖਾਲਸਾ ਉਹ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੈਨੇਡਾ ਨਿਵਾਸੀ ਟੋਰਾਂਟੋ ਸਰਵਤ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਾਲ ਲੱਗਦਾ ਸਰਦਾਰ ਇਕਬਾਲ ਸਿੰਘ ਮਾਨ ਅਤੇ ਕਾਲਸੀ ਸਾਹਿਬ ਦੇ ਜਤਨਾਂ ਦੇ ਨਾਲ ਅੱਜ ਅਸੀਂ ਸੰਗਤਾਂ ਦੀ ਸੇਵਾ ਵਿੱਚ ਕੀਰਤਨ ਆਰੰਭ ਕਰਨਾ ਇਹ ਕੀਰਤਨ ਸੰਤ ਜਗਿੰਦਰ ਸਿੰਘ ਦੀ ਡਮੇਲੀ ਬਾਰੇ ਕਰਨਗੇ ਨਾਲ ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਪੁਰਬ ਔਰ ਸਿੱਖ ਸੰਗਤਾਂ ਮਨਾ ਰਹੀਆਂ ਸਾਰੀਆਂ ਸੰਗਤਾਂ ਕੀਰਤਨ ਸਾਹਿਬ ਕਰ ਦਿਲ ਕੋਈ ਜੰਜੂ ਰਾਖਾ ਪ੍ਰਭ ਤਾਂ ਕਾ ਤੀਨੋ ਵਡੋ ਕਲੂ ਮੈਂ ਸਾਕਾ ਸਾਧਨੇ ਤੰਦੇ ਜਿਨ ਕਰੀ ਸੀ ਸਤਿਆ ਪਰਸੀ ਨਾਮ ਜੇ ਧਰਮੇਤ ਸਾਕਾ ਜਿਨ ਕੀਆ ਸੀ ਸਤਿਆ ਪਰ ਸਿਰ ਨਾ ਦੀਆ ਸੀ ਸਤਿਆ ਪਰ ਸਿਰ ਨਾ ਦੀਆ ਕੀ ਤੇ ਨਾਮ ਹੈ
ਸੰਗਤ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਪੁਰਬ ਸਿੱਖ ਸੰਗਤਾਂ ਮਨਾ ਰਹੀਆਂ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਦਿਆਰੇ ਤਾਏ ਅੱਜ ਅਸੀਂ ਕਨੇਡਾ ਨਿਵਾਸੀ ਟੋਰੰਟੋ ਦੀਆਂ ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ ਸਾਨੂੰ ਇਸ ਗੱਲ ਦੀ ਬੜੀ ਪ੍ਰਸੰਨਤਾ ਹੈ ਸੰਤ ਜਗਿੰਦਰ ਸਿੰਘ ਜੀ ਦਬੇਲੀ ਬਾਰੇ ਕੀਰਤਨ ਕਰ ਰਹੇ ਹੈ ਹੁਣ ਅਗਲਾ ਕੀਰਤਨ ਸ਼ਰਨ ਕਰੋ ਨਾਨੀ ਮਾਨੀ ਆਪ ਮਾਨਾ ਆਪ
Thank you.
Jisnu saajan raakh si.